ਸਲਾਮ ਅਲੈਕਮ, ਸਤਿ ਸ਼੍ਰੀ ਅਕਾਲ ਤੇ ਨਮਸਕਾਰ, ਖੁਸ਼ ਆਮਦੀਦ। ਪ੍ਰੋਗਰਾਮ ਮਾਈਂਡ ਐਂਡ ਬੋਡੀ ਦੇ ਵਿੱਚ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਹਰ ਵੀਕ ਮਾਈਂਡ ਐਂਡ ਬੋਡੀ ਪ੍ਰੋਗਰਾਮ BNC ਮੈਡੀਕਲ ਸੈਂਟਰ ਦੇ ਤਾਵਨ ਦੇ ਨਾਲ ਲੈ ਕੇ ਪੇਸ਼ ਹੁੰਦੇ ਹਾਂ। BNC ਮੈਡੀਕਲ ਸੈਂਟਰ ਜਿਹੜਾ ਹੈਗਾ ਇਹ ਬਰੈਂਪਟਨ ਦੇ ਵਿੱਚ ਜਿੱਥੇ ਦੋ ਰੋਡਸ ਨੇ, ਬਰੈਮਲੀ ਅਤੇ ਕੰਟਰੀ ਸਾਈਡ, ਜਿੱਥੇ ਉਹਨਾਂ ਦਾ ਇੰਟਰਸੈਕਸ਼ਨ ਹੈ ਉਹਦੇ ਉੱਪਰ ਉਹ ਛੋਟੇ ਜਿਹੇ ਪਲਾਜ਼ੇ ਦੇ ਵਿੱਚ ਇਹ ਸਾਡਾ BNC ਮੈਡੀਕਲ ਸੈਂਟਰ ਹੈ, ਜਿਹਦੇ ਵਿੱਚ ਫਸਟ ਟਾਈਮ ਬਰੈਂਪਟਨ ਦੇ ਵਿੱਚ ਤੁਸੀਂ ਦੇਖ ਲਓ, ਚਾਹੇ ਮਿਸੀਸਾਗਾ ਕੰਪੇਅਰ ਕਰ ਲਓ, ਔਰੇਂਜਵਿਲ, ਓਕਵਿਲ, ਟੋਰਾਂਟੋ, ਵੇਅਰਐਵਰ ਯੂ ਵਾਂਟ, ਫਸਟ ਟਾਈਮ ਜਿਹੜੀ ਹੈਗੀ ਇਹ BNC ਮੈਡੀਕਲ ਸੈਂਟਰ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀਆਂ ਨੇ ਉਹ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ। ਮਸਲਨ ਅਸੀਂ ਫਿਜ਼ੀਓਥੈਰੇਪੀ ਐਂਡ ਕੈਰੋਪ੍ਰੈਕਟਰ ਨਾਲ ਸੰਬੰਧਿਤ ਸਾਰੀਆਂ ਸਰਵਿਸਿਜ਼ ਦਿੰਦੇ ਹਾਂ। ਅਰਜੈਂਟ ਕੇਅਰ, ਵਾਕ ਇਨ ਕਲੀਨਿਕ ਤੇ ਫੈਮਿਲੀ ਡਾਕਟਰਸ ਨੇ ਸਾਡੇ ਕੋਲ। ਹੁਣ 4 ਡਾਕਟਰ ਨੇ, ਜਿਸ ਤਰ੍ਹਾਂ ਕਿ ਮੈਂ ਹਰ ਪ੍ਰੋਗਰਾਮ ਦੇ ਵਿੱਚ ਦੱਸਦਾ ਹਾਂ। 2 ਲੇਡੀਜ਼ 2 ਮੇਲਸ ਸਾਡੇ ਕੋਲ ਡਾਕਟਰ ਨੇ। ਇਸ ਤੋਂ ਇਲਾਵਾ ਅਸੀਂ ਕਾਉਂਸਲਿੰਗ ਦਾ ਵੀ ਸ਼ੁਰੂ ਪ੍ਰੋਗਰਾਮ ਕੀਤਾ ਹੈ, ਜਿਹਦੇ ਵਿੱਚ ਕਿਸੇ ਬੰਦੇ ਨੂੰ ਵੀ ਜੇ ਸਟ੍ਰੈਸ ਹੈ, ਐਂਗਜ਼ਾਇਟੀ ਹੈ, ਕੋਈ ਸੁਸਾਈਡਲ ਪ੍ਰੋਗਰਾਮ ਨੇ, ਕੋਈ ਫੈਮਿਲੀ ਡਿਸਪਿਊਟ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਜਿਹਦੇ ਨਾਲ ਸਾਡੇ ਦਿਮਾਗ ਦੇ ਉੱਤੇ ਪ੍ਰੈਸ਼ਰ ਰਹਿੰਦਾ ਹੈ, ਉਹਦੇ ਲਈ ਬਿਫੋਰ ਯੂ ਗੋ ਟੂ ਐਨੀ ਸਾਈਕੈਟ੍ਰਿਸਟ ਤੁਸੀਂ ਕਾਉਂਸਲਿੰਗ ਵੀ ਕਰ ਸਕਦੇ ਹੋ ਤੇ ਤੁਹਾਡਾ ਜਿਹੜਾ ਰੂਟ ਕਾਜ਼ ਲੱਭ ਕੇ ਪ੍ਰੋਫੈਸ਼ਨਲ ਜਿਹੜੇ ਡਾਕਟਰ ਫੈਨੀ ਹੈ ਉਹ ਪ੍ਰੋਬਲਮ ਨੂੰ ਸੋਲਵ ਕਰਦੇ ਨੇ। ਇਸ ਤੋਂ ਇਲਾਵਾ ਸਾਡੇ ਕੋਲ ਇਹ IDA ਫਾਰਮੇਸੀ ਹੈ, ਇਹ 365 ਦੇ 365 ਦਿਨ ਖੁੱਲ੍ਹਦੀ ਹੈ। ਸਾਡੇ ਕੋਲ ਬਲੱਡ ਲੈਬ ਹੈ, ਬਲੱਡ ਲੈਬ 7 ਦਿਨ ਖੁੱਲ੍ਹਦੀ ਹੈ। ਇਸੇ ਤਰ੍ਹਾਂ ਹੀ ਸਾਡੇ ਕੋਲ ਵਿਜ਼ਨ ਸੈਂਟਰ ਹੈ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਐਨਕਾਂ ਦੀ ਦੁਕਾਨ ਵੀ ਕਹਿੰਦੇ ਹਾਂ। ਜਿਹੜੀ ਇਹ ਐਨਕਾਂ ਦੀ ਦੁਕਾਨ ਹੈ ਜਾਂ ਵਿਜ਼ਨ ਸੈਂਟਰ ਹੈ, ਇਹਦੇ ਵਿੱਚ ਵੀ ਹੁਣ ਸਾਡੇ ਕੋਲ 4 ਡਾਕਟਰ, ਆਈ ਡਾਕਟਰ ਆਉਂਦੇ ਨੇ। 2 ਆਈ ਡਾਕਟਰ ਨੇ ਜਿਹੜੇ ਆਪਣਾ ਆਪਟੋਮੈਟ੍ਰਿਸਟ ਕਹਿੰਦੇ, ਤੇ 2 ਸਾਡੇ ਕੋਲ ਆਪਥੋਮੋਲੋਜਿਸਟ ਵੀ ਨੇ। ਇੱਥੇ ਹਮੇਸ਼ਾ ਸੇਲ ਲੱਗੀ ਰਹਿੰਦੀ ਹੈ। ਮੈਂ ਜਿਵੇਂ ਕਿ ਕਿਹਾ ਕਿ ਅੱਧੀ ਕੀਮਤ ਦੇ ਉੱਤੇ ਸਾਡੇ ਕੋਲ ਐਨਕਾਂ ਨੇ, ਡਜ਼ਨਟ ਮੀਨ ਅੱਧੀ ਕੀਮਤ ਦੇ, ਕਿਉਂਕਿ ਅੱਜ ਦਾ ਜਿਹੜਾ ਜ਼ਮਾਨਾ ਇਟਸ ਵੈਰੀ ਕ੍ਰੁਕ ਹੈ ਨਾ ਵਰਡ ਹੈ। ਬੜੀਆਂ ਗੇਮਸ ਖੇਡਦੇ ਨੇ ਬਿਜ਼ਨਸ ਦੇ ਵਿੱਚ। ਕਈ ਵਾਰੀ ਅਸੀਂ ਕਹਿੰਦੇ ਨੇ ਬਾਈ 1 ਗੈਟ ਸੈਕਿੰਡ ਫ੍ਰੀ, ਬਾਈ 1 ਗੈਟ 2 ਫ੍ਰੀ, ਦਿਸ ਇਜ਼ ਫ੍ਰੀ, ਦੈਟ ਇਜ਼ ਫ੍ਰੀ, 60%, 70%। ਪਰ ਮੈਂ ਓਪਨਲੀ ਇਹ ਗੱਲ ਆਉਂਦੀ ਹੈ, ਜਿੱਥੇ ਰੇਡੀਓ ਪ੍ਰੋਗਰਾਮ ਤੇ ਵੀ ਕਹਿਣਾ, ਉੱਥੇ ਅੱਜ ਮੈਂ TV ਦੇ ਉੱਤੇ ਵੀ ਦੱਸਣਾ ਕਿ ਤੁਸੀਂ ਇਹ ਦੇਖੋ ਕਿ ਤੁਸੀਂ ਆਪਣੀ ਜੇਬ ਦੇ ਵਿੱਚੋਂ ਕਿੰਨੇ ਪੈਸੇ ਖਰਚ ਕਰ ਰਹੇ ਹੋ। ਮੈਂ 100% ਤੁਹਾਨੂੰ ਇਹ ਵਾਅਦਾ ਕਰਦਾ, ਔਰ ਤੁਸੀਂ ਦੇਖੋਗੇ ਕਿ ਤੁਸੀਂ ਅੰਦਰੋਂ ਮਹਿਸੂਸ ਕਰੋਗੇ ਕਿ ਜਦੋਂ ਵੀ ਤੁਸੀਂ ਸ਼ਾਪ ਰਾਉਂਡ ਇੱਧਰ ਉੱਧਰੋਂ ਕਰੋ, ਐਪਲ ਟੂ ਐਪਲ ਕੰਪੇਅਰ ਕਰਿਓ, ਤੁਸੀਂ ਦੇਖੋਗੇ ਕਿ ਤੁਸੀਂ ਕਾਫੀ ਪੈਸੇ ਸੇਵ ਕਰਦੇ ਹੋ। ਤੇ ਨਾਲ ਹੀ ਤੁਸੀਂ ਇਹ ਦੇਖੋਗੇ ਕਿ ਤੁਹਾਨੂੰ ਉੱਥੇ ਹੌਸਪਿਟੈਲਿਟੀ ਵਧੀਆ ਮਿਲਦੀ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਐਨਕਾਂ ਲੈਣੀਆਂ ਤਾਂ ਹੀ ਉਹ ਤੁਹਾਨੂੰ ਚਾਹ ਤੇ ਕਾਫੀ ਪੁੱਛਦੇ ਨੇ। ਵਧੀਆ ਸਾਡੀ ਚਾਹ ਹੁੰਦੀ ਹੈ, ਵਧੀਆ ਕਾਫੀ ਹੁੰਦੀ ਹੈ, ਤੁਸੀਂ ਲਓ ਜਾਂ ਨਾ ਲਓ, ਪ੍ਰਾਹੁਣ ਚੌਰੀ ਉੱਥੇ ਹੁੰਦੀ ਹੈ। ਤੁਸੀਂ ਦੇਖਿਆ ਹੋਊਗਾ ਵੀ ਕੈਨੇਡਾ ਦੇ ਵਿੱਚ ਜੇ ਅਸੀਂ $1 ਮਿਲੀਅਨ $2 ਮਿਲੀਅਨ ਦਾ ਵੀ ਮਕਾਨ ਲੈਣਾ, ਨੋਬਡੀ ਆਫਰ ਅਸ ਕਾਫੀ, ਅ ਕੱਪ ਆਫ ਟੀ, ਔਰ ਈਵਨ ਦੇ ਡੋਂਟ ਸੇ ਥੈਂਕਸ। ਪਰ ਇਹ ਗੱਲ ਮੈਨੂੰ ਬੜੀ ਬੁਰੀ ਲੱਗ ਰਹੀ ਸੀ ਇੰਡੀਆ ਦੇ ਵਿੱਚ ਵੀ, ਕੈਨੇਡਾ 'ਚ। ਇਸੇ ਕਰਕੇ ਮੈਂ ਅੰਦਰੋਂ ਫੀਲ ਕੀਤਾ ਵੀ ਜਿਹੜੇ ਵੀ ਲੋਕ ਆਉਂਦੇ ਨੇ, ਚਾਹੇ ਉਹ ਸਾਡੇ ਕੋਲ ਮੈਡੀਕਲ ਸੈਂਟਰ 'ਚ ਆਉਂਦੇ ਨੇ, ਜਿਹੜਾ ਵੀ ਬਿਲਡਿੰਗ 'ਚ ਐਂਟਰ ਕਰਤਾ, ਅਸੀਂ ਉਹਨੂੰ ਬੜੇ ਪਿਆਰ ਦੇ ਨਾਲ ਕਾਫੀ ਤੇ ਚਾਹ ਆਫਰ ਕਰਦੇ ਹਾਂ। ਉਹਦਾ ਬਿਜ਼ਨਸ ਦੇ ਨਾਲ ਕੋਈ ਰਿਲੇਟ ਸਾਡਾ ਸੰਬੰਧ ਨਹੀਂ ਹੈ। ਇਸ ਤੋਂ ਇਲਾਵਾ ਜਿਹੜੀ ਸਾਡੀ ਸਿੰਥੀਆ ਉੱਥੇ ਆਪਟੀਸ਼ੀਅਨ ਹੈ, ਉਹ ਤੁਹਾਨੂੰ ਮੈਂ ਗੱਲ ਕਿਉਂਕਿ ਗੋਰੀ ਹੈ, ਉਹਦੇ ਵਿੱਚ ਸਾਰੇ ਗੋਰਿਆਂ ਵਾਲੇ ਗੁਣ ਵੀ ਨੇ, ਪਲੱਸ ਉਹ 'ਚ ਇੰਡੀਅਨ ਵਾਲੇ ਵੀ ਗੁਣ ਨੇ। ਤੁਸੀਂ ਦੇਖੋਗੇ ਜੋ ਕੁਛ ਉਹ ਕਹੇਗੀ ਉਹਦੇ ਵਿੱਚ ਕੋਈ ਹੇਰਾਫੇਰੀ ਨਹੀਂ, ਕੌਮਾ ਐਂਡ ਫੁੱਲ ਸਟਾਪ ਐਗਜ਼ੈਕਟਲੀ ਸੇਮ ਡੀਲਿੰਗ ਕੀਤੀ ਜਾਂਦੀ ਹੈ। ਸੋ ਇਹ ਸਾਰੀਆਂ ਜਿਹੜੀਆਂ ਸਰਵਿਸਿਜ਼ ਨੇ BNC ਮੈਡੀਕਲ ਸੈਂਟਰ ਦੇ ਤਾਵਨ ਦੇ ਨਾਲ ਅਸੀਂ ਪੇਸ਼ ਕਰਦੇ ਹਾਂ। ਤੇ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ ਮਾਈਂਡ ਐਂਡ ਬੋਡੀ, ਹਫਤੇ ਦੇ 3 ਦਿਨ ਆਉਂਦਾ ਹੈ। ਸੰਡੇ ਨੂੰ ਆਉਂਦਾ, ਟਿਊਜ਼ਡੇ ਨੂੰ ਆਉਂਦਾ ਤੇ ਵੈਨਸਡੇ ਨੂੰ ਆਉਂਦਾ। ਸੰਡੇ ਨੂੰ ਰਾਤ ਨੂੰ 8 ਵਜੇ, ਟਿਊਜ਼ਡੇ ਨੂੰ 12:30 ਵਜੇ ਦੁਪਹਿਰ, ਅਤੇ ਵੈਨਸਡੇ ਨੂੰ ਰਾਤ ਨੂੰ 9 ਵਜੇ। ਪਰ ਇਹ ਜਿਹੜਾ ਸਾਡਾ ਪ੍ਰੋਗਰਾਮ ਅਸੀਂ ਅੱਜ ਰਿਲੇ ਕਰ ਰਹੇ ਹਾਂ, ਹੋਪਫੁਲੀ ਐਸ ਸੈਚਰਡੇ ਨੂੰ ਆਫਟਰ 9 o'clock ਤੁਸੀਂ ਦੇਖ ਸਕਦੇ ਹੋ, ਇੱਕ ਐਕਸਟਰਾ ਸ਼ੋਅ ਹੋਏਗਾ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹ ਸਾਡੇ ਕੋਲ ਡਾਕਟਰ ਸੋਨਾਲੀ ਬਾਂਸਲ ਜਿਹੜੇ ਕਿ ਇੰਗਲੈਂਡ ਤੋਂ ਆਏ ਨੇ, ਉੱਥੇ ਇਹ ਰੈਜ਼ੀਡੈਂਸੀ ਕਰ ਰਹੇ ਨੇ। ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਕਿਉਂਕਿ ਇਹਨਾਂ ਨੇ ਜਾਣਾ ਵੀ ਹੈ, ਇੱਥੇ ਐਗਜ਼ਾਮ ਦੇਣ ਲਈ ਆਏ ਸੀ, ਕੁਝ ਆਪਣਾ ਪਰਸਨਲ ਕੰਮ, ਤੇ ਸਾਡੀ ਰਿਕੁਐਸਟ ਮੰਨ ਕੇ ਅੱਜ ਉਹ ਸਟੂਡੀਓ ਦੇ ਵਿੱਚ ਨੇ। ਬਿਫੋਰ ਆਈ ਗੋ ਫਰਦਰ, ਲੈਟ ਮੀ ਵੈਲਕਮ ਡਾਕਟਰ ਸੋਨਾਲੀ. ਡਾਕਟਰ ਸੋਨਾਲੀ, welcome here. Thank you, Dr. Goyal, for having me here. Okay, and can you tell me, because I don't want to go in detail, because you are in a medical field, and England and Canada, hopefully everything will be the same. If not 100%, then maybe 90% is the same in medical field. Can you tell me something about yourself, right? Your background, like you were born in India or here or Pakistan, and what you are doing in England, and what is your future plan?
Well, I was born in India. Then my parents migrated to Canada 15, 20 years ago. Then I ended up doing my bachelor's undergrad here, went into Caribbean Medical University. From there, I was deciding between going into United States, Canada, or UK, but then I ended up going towards the UK option because the training is quite extensive. But while I'm there, I feel like home is home and I should come back to Canada. So I'm in the process of doing the Canadian license exams and hopefully I can come back here. And how many years the residency over there in England? Because in Canada, if you are doing family medicine, it's 2 years. In America, it's 3 years. How about in England? So the total process is about 5 years, but they do 2 years of foundation, which is equivalent to a year of internship. So in total, if you do all the exams, it's 5 years compared to 2 years here, which is a lot. Right. Yeah. And right now in England, when we say England is a big country, right now, which city or which hospital you are working? Can you tell me, please? So currently I'm at Charing Cross Hospital, which is located in London, UK, but next year I'll be transitioning to another hospital, but it'll still be in London. London, okay. Yeah. Okay, so Dr. Sonali, today we have to discuss about the sugar, right, diabetic, So can you tell me something about the definition that how you can, if we have to tell our viewers that what is sugar diabetic in the क्योंकि डॉक्टरां को ਜਦੋਂ ਵੀ ਆਉਂਦੇ ਨੇ ਅਸੀਂ ਪੰਜਾਬੀ ਚ ਬੜੀ ਖੁੱਲ ਕੇ ਗੱਲ ਕਰਦੇ ਹਾਂ, try to speak little bit ਪੰਜਾਬੀ or Hindi whatever it is, right? Okay. ਕਿਉਂਕਿ most of our ਜਿਹੜੇ ਸਰੋਤੇ ਨੇ ਉਹ ਉਰਦੂ ਹਿੰਦੀ ਪੰਜਾਬੀ ਸਮਝਦੇ ਨੇ, but that doesn't mean that they don't understand English. Of course they understand, but try so that to make it a very simple language. Right. I'll try my best, but my Punjabi is not that great. But like you mentioned, we're talking about sugar today. It's a very important topic to discuss because it's quite an epidemic in North America. Sugar, basically, if you put it in medical terminology, it means diabetes mellitus. In terms of definition, it is a condition where our body is not able to regulate the amount of glucose in our bloodstream. There's too much sugar in our blood. So, I mean, in order to understand it, we'll probably have to understand how sugar is processed. So when we eat food, when hum khana khate hain, there's 3 components to our food. There is carbohydrates, there's proteins, and there's fat. So now carbohydrates gets further synthesized into sugar, which is also known as glucose. Then the glucose goes into our bloodstream, and then from the bloodstream, it goes into our muscles or fat cells. It doesn't go there on its own. So there's a special hormone called insulin that's produced in our pancreas, which helps the sugar go from the bloodstream into the muscles. It's sort of like a key to a door. So it opens the door into the muscle and then the sugar goes in. Now what happens in diabetes is the pancreas doesn't produce insulin at all. So in other words, there's no key to the door. So there's an increase of sugar into the blood. So then you have diabetes type 1, which is normally, we'll see it in chote bachon mein. You'll see it below age 25 or so, and it's only in 10% of the population. Type 2 diabetes, which is in 90% of the population, is when there is insulin, but it's a wrong key to the wrong door. That means the muscles don't recognize the insulin, and therefore the sugar doesn't go into the muscles. And again, you have an increase of sugar in the blood. Okay. दूसरी गल मैं ਤੁਹਾਨੂੰ ਪੁੱਛ ਮੈਨੂੰ ਪਤਾ ਤੁਸੀਂ ਪੰਜਾਬੀ ਸਮਝਦੇ ਹੋ ਨਾ, ਰਾਈਟ, ਆਫ ਕੋਰਸ। ਸੋ ਤੁਸੀਂ ਦੱਸੋ ਵੀ ਜਿਹੜੀ ਸ਼ੂਗਰ ਲੈਵਲ ਹੈ, ਕਿਉਂਕਿ ਜਿਹੜੇ ਆਮ ਬੰਦੇ ਨੇ ਉਹਨਾਂ ਨੂੰ ਪਤਾ ਨਹੀਂ ਹੁੰਦਾ, ਕੋਈ ਕਹਿੰਦੇ ਨੇ ਵੀ ਜੇ 4 to 6 ਹੈ ਦੈਟਸ ਗੁੱਡ, ਸਮ ਡਾਕਟਰ ਸੇ 5 to 7, ਕਈ ਵਾਰੀ ਉਹ ਕਹਿੰਦੇ ਨੇ ਵੀ ਠੀਕ ਹੈ ਵੀ ਇਹ ਫਾਸਟਿੰਗ ਸ਼ੂਗਰ 7 ਤੋਂ ਉੱਪਰ ਵੀ ਆ ਜਾਏ ਤਾਂ ਠੀਕ ਹੈ, ਮਤਲਬ ਕੀ ਮਿਸਕਨਸੈਪਸ਼ਨ ਕੀ ਐਗਜ਼ੈਕਟ ਕੀ ਚੀਜ਼ ਹੈ, ਕਿੰਨੀ ਕੁ ਲੈਵਲ ਹੋਣਾ ਚਾਹੀਦਾ? Okay, there's quite an easy way to remember this. So there's something called fasting glucose and there's something called random glucose. So now fasting glucose is something that we check 8 to 10 hours post a meal. So if you check glucose in the morning after having like an 8 o'clock dinner, that would be fasting glucose. Now you can do that at home by self prick. So if it's above 7, that's considered diabetes. And
And random glucose is when you can check glucose at any point of the day. And if it's above 11, then you have diabetes. And for me, it's really easy to remember for the viewers who are from North America. If they know this gas station, it's called 7-Eleven. So if you remember it like that, 7 for fasting glucose and 11 for random glucose. However, in clinic, we don't use these two figures. We use a specialized test called Hba1c, which checks the measurement of your glucose level in the 3-month period. And that has to be above 6.5 for us to say that you have diabetes. And there's a borderline measurement, which is 5.6 to 6.4. ਓਕੇ, ਤੁਸੀਂ ਬਹੁਤ ਵਧੀਆ ਗੱਲ ਦੱਸੀ ਹੈ। ਇੱਕ ਤਾਂ ਤੁਸੀਂ ਬਿਜ਼ਨਸ ਦੀ ਐਡਵਰਟਾਈਜ਼ਮੈਂਟ ਵੀ ਕਰਤੀ 7-Eleven ਦੀ, ਹੈ ਨਾ, ਪਰ ਸਾਡੇ ਕੈਨੇਡਾ ਦੇ ਵਿੱਚ, ਸਾਡੇ 'ਚ ਨਹੀਂ, ਮਤਲਬ ਤਾਂ ਤੁਸੀਂ ਵੀ ਕੈਨੇਡੀਅਨ ਹੀ ਹੋ, ਕੈਨੇਡਾ ਦੇ ਵਿੱਚ ਹੁਣ 7-Eleven ਬਹੁਤ ਘੱਟ ਹੋ ਗਏ। ਪਰ ਤੁਸੀਂ ਇੱਕ ਬਹੁਤ ਵਧੀਆ ਗੁੱਡ ਪੁਆਇੰਟ ਦਿੱਤਾ ਕਿ 7-Eleven ਯਾਦ ਰੱਖੋ ਵੀ 7 ਜਿਹੜੀ ਹੈਗੀ ਮਾਰਨਿੰਗ ਹੈ, ਤੇ ਜੇ ਖਾਣ ਤੋਂ ਬਾਅਦ ਤੁਸੀਂ ਆਫਟਰ 2 ਆਵਰ ਤੁਸੀਂ ਚੈੱਕ ਕਰਦੇ ਹੋ, ਮੈਕਸਿਮਮ 11 ਹੋਣੀ ਚਾਹੀਦੀ ਹੈ, ਪਰ ਕੋਸ਼ਿਸ਼ ਕਰੋ ਜਿੰਨੀ ਘੱਟ ਹੋ ਜਾਏ ਤਾਂ ਮਚ ਬੈਟਰ ਹੈ, ਰਾਈਟ। ਸੋ ਦੂਸਰੀ ਗੱਲ, ਤੁਸੀਂ, ਮੈਂ ਤੁਹਾਨੂੰ ਪੁੱਛਣਾ ਸੀ ਵੀ ਜਿਹੜੇ 3 ਮਹੀਨੇ ਦੀ ਆਪਾਂ ਚੈੱਕ ਕਰਦੇ ਹਾਂ ਤੇ ਉਹਦੇ ਵਿੱਚ ਤੁਸੀਂ ਜੇ ਵੀ 6.5 ਤੱਕ ਆ ਜਾਏ ਤਾਂ ਠੀਕ ਹੈ, ਉਸ ਤੋਂ ਬਾਅਦ ਤੁਸੀਂ ਉਹਨੂੰ ਸ਼ੂਗਰ ਕੰਸੀਡਰ ਕਰਦੇ ਹੋ, ਰਾਈਟ। ਹੁਣ ਜਿਹੜੀ ਗੱਲ ਇਹ ਹੈ ਵੀ ਲੋਕ ਜਿਹੜੇ ਨੇ ਇੰਡੀਅਨ ਬੜੇ ਸਮਾਰਟ ਨੇ, ਇੰਡੀਅਨ ਤੋਂ ਮਤਲਬ ਪਾਕਿਸਤਾਨੀ ਵੀ ਸਾਰੇ ਸਮਾਰਟ ਨੇ। ਉਹ ਕੀ ਕਰਦੇ ਨੇ, ਆਮ ਤੌਰ ਤੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਹੁੰਦੀ ਹੈ ਵੀ ਚਲੋ ਅੱਜ 3 ਮਹੀਨੇ ਦੀ ਚੈੱਕ ਕਰਨੀ ਹੈ ਤੇ ਉਸ ਦਿਨ ਡਬਲ ਡੋਜ਼ ਲੈ ਲਓ ਉਸ ਰਾਤ ਨੂੰ, ਜਾਂ ਘੱਟ ਖਾ ਲਓ ਤਾਂ ਕਿ ਉਹ ਜਿਹੜੀ ਸਵੇਰੇ ਸ਼ੂਗਰ ਹੈ, ਵੈਸੇ ਤਾਂ 7, 8, 9, 10 ਆਈ ਜਾਂਦੀ ਹੈ, ਪਰ ਉਸ ਦਿਨ ਕੀ ਹੁੰਦੇ 4 ਆ ਜਾਂਦੀ ਹੈ। ਫਿਰ ਡਾਕਟਰ ਨੂੰ ਕਹਿੰਦੇ ਨੇ ਵੀ ਮੇਰੀ ਤਾਂ 4 ਆਈ, ਤੁਸੀਂ ਚੈੱਕ ਕਰ ਲਓ। ਪਰ ਡਾਕਟਰ, ਕਿਉਂਕਿ ਉਹਨਾਂ ਨੇ ਡਿਗਰੀਆਂ ਦੇ ਕੇ ਐਵੇਂ ਤਾਂ ਨਹੀਂ, ਡਿਗਰੀਆਂ ਨੇ ਬਹੁਤ, ਉਹਨਾਂ ਨੂੰ ਪਤਾ ਵੀ 3 ਮੰਥ ਦੇ ਵਿੱਚ ਐਵਰੇਜ ਹੈ ਨੇ, ਅੱਜ ਕੁਛ ਜਾਂ ਜ਼ਿਆਦਾ ਖਾ ਲਿਆ ਜਾਂ ਘੱਟ ਖਾਧਾ, ਇਸ ਕਰਕੇ ਆਈ ਹੈ, ਓਵਰਆਲ ਨਹੀਂ ਹੈਗੀ। ਸੋ ਇਸ ਕਰਕੇ ਉਹ ਫਿਰ ਉਸ ਤੋਂ ਇਲਾਜ ਪੈਦਾ ਕਰਦੇ ਨੇ। ਹੁਣ ਤੁਸੀਂ ਦੱਸੋਗੇ ਵੀ ਸਾਡੇ ਕੈਨੇਡਾ ਦੇ ਵਿੱਚ ਇੱਕ ਜਿਹੜੀ ਹੈਗੀ ਡਾਇਗਨੋਸ ਕਿਵੇਂ ਪਤਾ ਲੱਗਦਾ ਵੀ ਇਹਦੀ, ਕਿਸ ਤਰ੍ਹਾਂ ਤੁਸੀਂ ਡਾਇਗਨੋਸ ਕਰਦੇ ਹੋ ਵੀ ਸ਼ੂਗਰ ਹੈ ਕਿ ਨਹੀਂ ਹੈਗੀ? So again, there's, like we discussed, type 1 and type 2. So in terms of symptoms, type 1 is really easy to detect the symptoms. So agar aapko zyada washroom jana hai, so you pee a lot, if you're getting dehydrated and you feel thirsty, if you feel fatigued or you're just knackered throughout the day, then you know those are early signs of type 1 diabetes. However, in type 2 diabetes, it's usually asymptomatic, meaning you don't even see the symptoms for like 10 years. So it's really hard for those patients to recognize that there might be a problem. So for those patients, like, we encourage everyone to go see their family doctor on a regular basis. We do an Hba1c test. Like you were saying, it's a measurement, like we check it every 3 months. And if that value is high, we know it's diabetes. And it's better to recognize that before it gets to a critical stage where bad things can happen to your vital organs, because it can affect your eyes, your kidneys, your legs, and it can lead to a heart attack or a stroke. ਓਕੇ, ਸੋ ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਕਿ ਡਾਕਟਰ ਸੋਨਾਲੀ ਨੇ ਤੁਹਾਨੂੰ ਡਿਟੇਲ ਦੇ ਵੀ ਦੱਸਿਆ ਬੜੇ ਵਧੀਆ ਢੰਗ ਨਾਲ, ਇੱਕ ਤਾਂ 7-Eleven ਨਾ ਤੁਸੀਂ ਭੁੱਲਿਓ, ਇਹ ਬਹੁਤ ਵਧੀਆ ਟਿਪ ਦਿੱਤੀ ਇਹਨਾਂ ਨੇ। ਸੋ ਇਹ ਦੱਸਿਆ ਵੀ ਕੀ ਨਿਸ਼ਾਨੀਆਂ ਆਉਂਦੀਆਂ ਨੇ, ਕਿਸ ਤਰ੍ਹਾਂ ਡਾਇਗਨੋਸ ਕੀਤਾ ਜਾਂਦਾ ਹੈ, ਕਿਉਂਕਿ ਅਸੀਂ ਇਸ ਟੌਪਿਕ ਨੂੰ ਹੋਰ ਵੀ ਅੱਗੇ ਕੰਟੀਨਿਊ ਕਰਨਾ ਹੈ। ਅਸੀਂ ਉਹਨਾਂ ਚਿਰ ਲਈ ਥੋੜ੍ਹੀ ਜਿਹੀ ਬ੍ਰੇਕ ਲੈ ਰਹੇ ਹਾਂ, ਜਸਟ ਫॉर few seconds, don't go away. Thank you. ਵੈਲਕਮ ਬੈਕ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ ਕਿ ਅੱਜ ਅਸੀਂ ਡਾਇਬੈਟਿਕ ਦੇ ਉੱਪਰ ਜਾਂ ਸ਼ੂਗਰ ਦੇ ਉੱਤੇ ਗੱਲਬਾਤ ਕਰ ਰਹੇ ਹਾਂ, ਤੇ ਉਹਦੇ ਲਈ ਸਾਡੇ ਕੋਲ ਸਟੂਡੀਓ ਦੇ ਵਿੱਚ ਡਾਕਟਰ ਸੋਨਾਲੀ ਬਾਂਸਲ ਆਏ ਨੇ, ਜਿਹੜੇ ਕਿ ਇੰਗਲੈਂਡ ਦੇ ਉੱਤੇ ਉਹ ਆਪਣੀ ਰੈਜ਼ੀਡੈਂਸੀ ਕਰ ਰਹੇ ਨੇ। MD ਤਾਂ ਹੈਗੀ ਨਹੀਂ ਆਫਕੋਰਸ, ਉਸ ਤੋਂ ਬਾਅਦ ਉਹ ਰੈਜ਼ੀਡੈਂਸੀ ਕਰਦੇ ਨੇ ਤੇ ਹੋਪਫੁਲੀ ਉਹ ਪ੍ਰੈਕਟਿਸ ਵੀ ਇੱਥੇ ਕੈਨੇਡਾ 'ਚ ਆ ਕੇ ਕਰਨੀ ਹੈ ਉਹਨਾਂ ਨੇ। ਸੋ ਅਸੀਂ ਇਸ ਪ੍ਰੋਗਰਾਮ ਨੂੰ ਅੱਗੇ ਕੰਟੀਨਿਊਸ ਰੱਖਦੇ ਹੋਏ ਮੈਂ ਡਾਕਟਰ ਸੋਨਾਲੀ ਤੁਹਾਨੂੰ ਪੁੱਛਾਂਗਾ ਵੀ ਜਿਹੜੀ ਸ਼ੂਗਰ ਦੀ ਵਿੱਚ ਹੈ, ਇਹਦੇ ਲਈ ਖੁਰਾਕ ਦਾ ਕਿੰਨਾ ਕੁ, ਮਤਲਬ
ਗੱਲ ਫੂਡ ਦਾ ਕਿੰਨਾ ਕੁ ਰੋਲ ਹੈ, ਕਿਸ ਤਰ੍ਹਾਂ ਦਾ ਫੂਡ ਖਾਣਾ ਚਾਹੀਦਾ, ਕਿ ਬੇਸਿਕ ਅਸੀਂ ਗੱਲਾਂ ਕਰਨਾ ਚਾਹੁੰਦੇ ਫੂਡ ਦਾ ਕੀ ਰੋਲ ਹੈ, ਐਕਸਰਸਾਈਜ਼ ਦਾ ਕੀ ਰੋਲ ਹੈ, ਜਾਂ ਕੋਈ ਹੋਰ ਰੋਲ ਜਿਹਦੇ ਨਾਲ ਪਹਿਲਾਂ ਹੀ ਸਟਾਰਟਿੰਗ ਸਾਨੂੰ ਸ਼ੂਗਰ ਹੋਵੇ ਹੀ ਨਾ, ਕੋਈ ਇਸ ਤਰ੍ਹਾਂ ਦੀ ਗੱਲ ਦੱਸੋਗੇ ਤੁਸੀਂ? Yeah, you actually targeted the two main important things that doctors tell to patients with diabetes. Basically, like we were discussing, we get diabetes because of the excess sugar in our body. Now, where does sugar come from? It comes from carbohydrates. So we just have to lower down the amount of carbohydrates we're intaking. Now, if you ask me what foods have carbohydrates, it's in fruits, milk, yogurt, pastas, potatoes, rice, bread. So it's not that you completely have to eliminate it, but if you modify it and have a lower carbohydrate diet and have a high fiber diet, so that includes oats, mueslis, figs, they have high fiber, so stuff like that. Drink plenty of water, avoid sugary drinks, sodas, pop. And in terms of exercise, which is both a prevention for diabetes and a treatment for diabetes, we recommend, there's actually a study that if you do both aerobic and resistance combined for 150 minutes a week, at least 3 days a week, it prevents and treats diabetes. Now, aerobic could be if you go for a jog, go for a sair, go for swimming. Resistance is weightlifting. So if you do both of them combined, plus the diet, you won't even need to take any medication. Okay. ਹੁਣ ਜਿਹੜੀ ਮੈਂ ਤੁਹਾਨੂੰ ਸੈਰ ਦੀ ਪੁੱਛਣੀ, ਵਾਕ ਕਰਨ ਜਾਂਦੇ ਨੇ, ਜਿਸ ਤਰ੍ਹਾਂ ਫਾਰ ਐਗਜ਼ਾਮਪਲ ਸਾਡੀ ਉਮਰ ਦੇ ਵਿੱਚ ਜਿਹੜੇ ਲੋਕ ਜਾਂਦੇ ਨੇ ਜਾਂ ਲੇਡੀਜ਼ ਖਾਸ ਕਰਕੇ ਜਾਂਦੇ ਨੇ, ਉਹ 2-3 ਲੇਡੀਜ਼ ਇਕੱਠੀਆਂ ਹੋ ਕੇ ਘੁੰਮਣ ਚਲੇ ਜਾਂਦੇ, ਆਰਾਮ ਨਾਲ ਗੱਲਾਂ ਕਰੀ ਜਾਂਦੀਆਂ ਤੇ ਉਹਨਾਂ ਨੂੰ ਜੋ ਦੇਖੋ ਵੀ ਘੰਟਾ ਵੀ ਘੁੰਮੇ ਆਉਂਦੀਆਂ ਤੇ ਉਹਨਾਂ ਦੇ ਇੱਕ ਪਸੀਨੇ ਦਾ ਡ੍ਰੌਪ ਵੀ ਨਹੀਂ ਹੁੰਦਾ। ਇਸੇ ਤਰ੍ਹਾਂ ਸਾਡੇ ਜੇ ਅਸੀਂ ਘੁੰਮਣ ਚਲੇ ਜਾਂਦੇ ਹਾਂ, ਅਸੀਂ ਕਹਿੰਦੇ ਅਸੀਂ ਤਾਂ 2 ਘੰਟੇ ਵਾਕ ਕਰਕੇ ਆਏ, 3 ਘੰਟੇ ਵਾਕ ਕਰਕੇ ਆਏ। ਜਿਹੜੀ ਵਾਕ ਹੈ ਉਹ ਤੁਹਾਡੇ ਮੁਤਾਬਕ ਫਾਸਟ ਹੋਣੀ ਚਾਹੀਦੀ ਹੈ ਕਿ ਜਿਸ ਤਰ੍ਹਾਂ ਮਰਜ਼ੀ ਵਾਕ ਕਰੀ ਚਲੋ? No, it's quite important for you to start breaking a sweat and your heart rate needs to go up. So even if you do 30 minutes, that's more than enough, but as long as you've been walking at a faster pace, close to jogging, your heartbeat needs to go up. It needs to be pumping and you need to feel short of breath when you're going. Okay, ਤੇ ਹੁਣ ਮੈਨੂੰ ਤੁਸੀਂ ਦੱਸੋਗੇ ਵੀ ਇਹਦੀ ਟ੍ਰੀਟਮੈਂਟ ਕੀ ਹੈ? ਚਲੋ ਹੁਣ ਸ਼ੂਗਰ ਤਾਂ ਹੋ ਹੀ ਗਈ, ਉਹਦਾ ਹੁਣ ਕੋਈ ਹੱਲ ਜਿਹੜੀ ਹੋ ਹੀ ਗਈ, ਤੇ ਹੁਣ ਇਹਦੇ ਵਿੱਚ ਕੋਈ ਮੈਡੀਸਨ ਨਾਲ ਹੋ ਸਕਦਾ? ਜਿਵੇਂ ਤੁਸੀਂ ਕਿਹਾ ਵੀ ਐਕਸਰਸਾਈਜ਼ ਕਰੋ ਤੇ ਫੂਡ ਡਾਈਟ ਕੰਟਰੋਲ ਕਰੋ, ਇਹ ਤਾਂ ਵਧੀਆ ਗੱਲ ਹੈ, ਤੇ ਪਰ ਜੇ ਹੁਣ ਕਈ ਵਾਰੀ ਸ਼ੂਗਰ ਹੋ ਗਈ ਤੇ ਬੰਦਾ ਰੁਕਦਾ ਤਾਂ ਹੈ ਨਹੀਂ ਖਾਣ ਲਈ। ਹਰ ਪ੍ਰੈਕਟੀਕਲ ਕੀ ਹੈ ਕਿ ਹਰ ਬੰਦਾ ਕਹਿੰਦਾ ਵੀ ਮੈਂ ਨਾ ਖਾਵਾਂ, ਪਰ ਚਾਹੇ ਓਪਨਲੀ ਖਾਂਦਾ ਚਾਹੇ ਲੁਕ ਛਿਪ ਕੇ ਖਾਂਦਾ, ਘਰਦਿਆਂ ਦਾ ਡਰਦਾ ਮਾਰਾ ਖਾਂਦਾ। ਖਾਸ ਕਰਕੇ ਇੰਡੀਅਨ ਜਿਹੜੇ ਪਾਕਿਸਤਾਨੀ ਆਪਣੇ ਸਾਊਥ ਏਸ਼ੀਅਨਸ ਨੇ, ਉਹਨਾਂ ਨੂੰ ਸਮੋਸੇ ਖਾਣ ਦੀ ਆਦਤ ਪਈ ਵੀ ਹੈ, ਮਿਠਾਈ ਖਾਣ ਦੀ ਆਦਤ ਪਈ ਵੀ ਹੈ, ਜੇ ਸਾਹਮਣੇ ਨਹੀਂ ਖਾਂਦੇ ਲੁਕ ਛਿਪ ਕੇ ਖਾ ਲੈਂਦੇ ਨੇ। ਸੋ ਉਹ ਹੁਣ ਆਦਤਾਂ ਤਾਂ ਨਹੀਂ ਛੁੱਟਦੀਆਂ ਨੇ, ਪਰ ਹੁਣ ਫਿਰ ਅਖੀਰ ਦੇ ਵਿੱਚ ਦਵਾਈ ਹੈ ਵੀ ਉਹ ਕੋਈ ਮੈਡੀਸਨ ਦੇ ਵਿੱਚ ਟ੍ਰੀਟਮੈਂਟ ਕੀ ਹੈ ਜੀ? Yeah, so our first line of treatment is diet and exercise, but like you said, we all agree people don't follow the rules, right? So the next one would be oral medication, and the primary one that everyone recommends, and I'm coming from UK, so it's pretty much all over the world, is metformin. So that helps that helps with the muscles door to open for the insulin to go in. So that's the first line of treatment in terms of medication. We monitor the glucose for the next few months, and if it doesn't go down, if it's not downtrending, they might need to add insulin shots to it, which I mean, we don't try to recommend because your insulin will only keep going up with time as you get older. So we just try to stick to metformin and diet and exercise. ਪਰ ਡਾਕਟਰ ਸੋਨਾਲੀ, ਇੱਥੇ ਸਾਨੂੰ ਗਲਾਈਬਰਾਈਡ ਦੀ ਪਹਿਲਾਂ ਜਦੋਂ ਸੀ, ਮੈਨੂੰ ਖੁਦ ਵੀ ਸ਼ੂਗਰ ਹੈ ਤੇ ਮੈਂ ਉਦੋਂ ਦੇਖਿਆ ਵੀ ਡਾਕਟਰ ਸਾਨੂੰ ਮੈਟਫਾਰਮਿਨ ਤੇ ਗਲਾਈਬਰਾਈਡ ਦਿੰਦੇ ਸੀਗੇ, ਤੇ ਗਲਾਈਬਰਾਈਡ ਦੇ ਵਿੱਚ ਸਾਨੂੰ, ਮੈਂ ਆਪਣੇ ਆਪ ਪਰਸਨਲ ਮੇਰਾ ਐਕਸਪੀਰੀਅੰਸ ਹੈ ਕਿ ਗਲਾਈਬਰਾਈਡ ਲੈਣ ਦੇ ਨਾਲ ਕਈ ਵਾਰ ਰਾਤ ਨੂੰ ਸ਼ੂਗਰ ਬਹੁਤ ਥੱਲੇ ਚਲੀ ਜਾਂਦੀ। ਜਿੱਥੇ ਤੁਸੀਂ ਆਪਾਂ ਗੱਲ ਕੀਤੀ ਹੈ ਵੀ 7-11 ਦਾ ਤੁਸੀਂ ਫਾਰਮੂਲਾ ਦਿੱਤਾ, ਤੇ ਕਈ ਵਾਰ ਸ਼ੂਗਰ ਜਿਹੜੀ ਹੈ 3 ਜਾਂ 2 ਜਾਂ ਇੰਨਾ ਹੋ ਜਾਂਦੀ ਹੈ, ਉਹ ਵੀ ਮੇਰੇ ਖਿਆਲ 'ਚ ਤੁਸੀਂ ਦੱਸੋਗੇ ਵੀ ਡੇਂਜਰਸ ਹੈ ਕਿ ਨਹੀਂ? Yeah, for sure. Actually, low sugar is more dangerous than high sugar. So that's why it's very important when you're taking medication or when you're on insulin, it's really important for you to be monitoring your glucose, and it's really important for the patients to have a very good diabetic education. They need to know what the cutoff is for where your blood sugar level should be, and if it's below that, they need to know what to do. So when you said your sugar was as that low, you know, okay, I need to grab a snack, I need to get a chocolate bar for my
glucose to go up. And then you see a doctor. If it's continuously low, then they'll adjust your medication. अच्छा मैं ਹੁਣ ਤੁਹਾਨੂੰ ਇੱਕ ਪੁੱਛਦਾ I don't want to scare the people ਪਰ ਕੀ ਜਿਹੜੀ ਸ਼ੂਗਰ ਹੈ ਇਹਦੇ ਸਾਈਡ ਮਤਲਬ ਸ਼ੂਗਰ ਜਿਹੜੀ ਲੋਕ ਹੈ ਵੈਸੇ ਦੇਖਣ ਨੂੰ ਤਾਂ ਇਹਦਾ ਨਾਂ ਹੈ ਮਿੱਠਾ ਵੀ ਇੰਜੋਏ ਕਰਦੇ ਆ ਪਰ ਸ਼ੂਗਰ ਸਾਨੂੰ ਪਤਾ ਲੱਗਿਆ ਬਹੁਤ ਡੇਂਜਰਸ ਹੈ ਇਹਦੇ ਨਾਲ ਆਈ ਸਾਈਡ ਵੀ ਜਾਂਦੀ ਰਹਿੰਦੀ ਹੈ ਕਈ ਵਾਰੀ ਸਾਨੂੰ ਲੱਤਾਂ ਵੀ ਕੱਟਣੀਆਂ ਪੈਂਦੀਆਂ ਕਈ ਵਾਰੀ ਬ੍ਰੇਨ ਦਾ ਵੀ ਸਟ੍ਰੋਕ ਹੋ ਸਕਦਾ ਜਾਂ ਕੁਝ ਪੈਰਾਲਾਈਜ਼ ਵੀ ਹੋ ਸਕਦਾ ਮੈਂ ਡਰਾਉਣਾ ਨਹੀਂ ਚਾਹੁੰਦਾ ਪਰ ਤੁਸੀਂ ਥੋੜਾ ਫੈਕਟਸ ਦੱਸੋਗੇ ਤਾਂ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਆ ਜਾਏ ਵੀ ਇਹ ਇੰਜ ਨਹੀਂ ਵੀ ਰਸਗੁੱਲੇ ਤੇ ਖਾਂਦੇ ਰਹੋ ਤੇ ਅਲਟੀਮੇਟਲੀ ਕਿਸੇ ਨਾ ਕਿਸੇ ਦਿਨ ਫਿਰ ਤੁਹਾਨੂੰ ਹਸਪੀਟਲ 'ਚ ਵੀ ਗਏ ਤੇ ਵਾਪਸ ਨਾ ਆਉਣਾ ਪਵੇ ਹੈ ਨਾ ਇਸ ਤਰ੍ਹਾਂ ਕਿਸੇ ਨਾਲ ਵੀ ਨਾ ਹੋਵੇ ਪਰਮਾਤਮਾ ਕਰੇ ਪਰ ਤੁਸੀਂ ਐਜ ਏ ਡਾਕਟਰ ਕੀ ਐਡਵਾਈਸ ਕਰੋਗੇ? It's really important to control your sugar when you know you have sugar. Sugar, although it sounds very appealing and we want to take it as much as we want, especially in our South Asian community, but it's really harmful for your body. So since that's excess sugar in our bloodstream, it causes damage into our blood vessels. So it could lead to damage in other vital organs in our body. First, it can affect your eyes. It can start with blurred vision, eventually leading to blindness. It can damage our kidneys, so we could have some kidney failure. It could damage nerves that go down to our legs, so you can initially have some numbness or tingling or anything, but it can lead to amputation if it's not treated. You can also have some damage to your skin. So normally when doctors do check patients with diabetes, they always examine their feet to see if there's any ulcers, and they tell them how to do a proper foot care at home in terms of making sure that they have hot lukewarm water when they wash their feet, make sure it's patted dry, make sure they don't wear those tight fitted shoes, they wear loose comfortable shoes. So there's a lot of precautions that you have to take when you have diabetes. ਅੱਛਾ ਹੁਣ ਤੁਸੀਂ ਦੱਸੋ ਜਿਹੜੀ ਸ਼ੂਗਰ ਹੈ ਤੁਸੀਂ ਦੱਸਿਆ ਵੀ ਇਹਦੇ ਨਾਲ ਇਹਦਾ ਮਤਲਬ ਬੜੀ ਸੀਰੀਅਸ ਡੇਂਜਰਸ ਹੈ ਸਲੋ ਪੋਇਜ਼ਨਿੰਗ ਵੀ ਕਹਿ ਸਕਦੇ ਹਾਂ ਵੀ ਪਤਾ ਨਹੀਂ ਲੱਗਦਾ ਪਰ ਇਹਦੇ ਸਾਈਡ ਇਫੈਕਟ ਮਤਲਬ ਜੇ ਕਈ ਵਾਰੀ ਬਹੁਤ ਡੇਂਜਰਸ ਹੋ ਸਕਦੀ ਹੈ ਜਿਵੇਂ ਕਿ ਤੁਹਾਨੂੰ ਦੱਸਿਆ ਹੁਣ ਤੁਸੀਂ ਸਾਨੂੰ ਮੈਡੀਸਨ ਵੀ ਦੱਸੀ ਤੇ ਸਾਨੂੰ ਤੁਸੀਂ ਇਹ ਵੀ ਦੱਸਿਆ ਵੀ ਐਕਸਰਸਾਈਜ਼ ਕਰੋ ਤੇ ਡਾਈਟ ਬਿਲਕੁਲ ਠੀਕ ਲੈਣੀ ਚਾਹੀਦੀ ਹੈ ਹਾਂਜੀ ਜੇ ਹੁਣ ਕੋਈ ਇਸ ਤਰ੍ਹਾਂ ਦੀ ਵੀ ਹੈਗੀ ਕਲਾਸਿਸ ਜੇ ਤੁਸੀਂ ਬੰਦੇ ਨੂੰ ਪਤਾ ਨਹੀਂ ਲੱਗਦਾ ਕੀ ਖਾਓ ਜਿਵੇਂ ਹੁਣ ਆਪਣੇ ਸਾਊਥ ਏਸ਼ੀਅਨਸ ਨੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਰੇਲੇ ਖਾਈਏ ਕਿ ਰਸਗੁੱਲੇ ਖਾਈਏ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਕਣਕ ਰੋਟੀ ਅਸੀਂ ਸਾਰੇ ਖਾਂਦੇ ਵੀ ਰੋਟੀ ਖਾਣੀ ਚਾਹੀਦੀ ਹੈ ਕਿ ਨਹੀਂ ਖਾਣੀ ਚਾਹੀਦੀ ਜੇ ਖਾਣੀ ਚਾਹੀਦੀ ਹੈ ਵਾਈਟ ਆਟੇ ਦੀ ਖਾਣੀ ਚਾਹੀਦੀ ਹੈ ਜਾਂ ਕੋਈ ਬਰਾਊਨ ਆਟਾ ਖਾਣਾ ਚਾਹੀਦਾ ਹੈ ਜਾਂ ਬ੍ਰੈਡ ਖਾਣੀ ਚਾਹੀਦੀ ਹੈ ਜਾਂ ਬਿਲਕੁਲ ਨਹੀਂ ਬ੍ਰੈਡ ਖਾਣੀ ਚਾਹੀਦੀ ਹਾਂਜੀ ਜਾਂ ਜੇ ਫਰੂਟਸ ਦੀ ਤੁਸੀਂ ਗੱਲ ਕੀਤੀ ਸਟਾਰਟਿੰਗ 'ਚ ਵੀ ਫਰੂਟ ਅੰਗੂਰ ਬੈਟਰ ਨੇ ਤੁਹਾਡੇ ਕੋਲੇ ਔਰੇਂਜ ਬੈਟਰ ਹੈ ਤੇ ਥੋੜਾ ਜਿਹਾ ਇਹਦੇ ਬਾਰੇ ਡਾਈਟ ਦੇ ਬਾਰੇ ਵੀ ਐਜ ਏ ਡਾਈਟੀਸ਼ੀਅਨ ਕਿਉਂਕਿ ਤੁਹਾਡਾ ਫੀਲਡ ਹੈ ਇਹਦੇ ਵਿੱਚ ਡਾਈਟ ਦੇ ਬਾਰੇ ਵੀ ਪਲੀਜ਼ ਦੱਸੋਗੇ? In terms of diet, as doctors, it's easy for us to just say have a low carb diet, and then we just say okay, don't have bread, don't have fruits that have high sugar content such as bananas, but I think the person who'd be better to give advice to someone who's not sure what to eat would be dietitians, and family doctors usually recommend or refer patients to dietitians, and they can go through a proper chart in terms of okay, these are your calorie counts, what you should be eating, what you shouldn't be eating, so they would be better on that. ਓਕੇ ਹੁਣ ਤੁਸੀਂ ਮੈਨੂੰ ਦੱਸੋਗੇ ਵੀ ਸ਼ੂਗਰ ਦੇ ਬਾਰੇ ਕਿਉਂਕਿ ਦੱਸਿਆ ਵੀ ਸ਼ੂਗਰ ਦੇ ਨਾਲ ਜਿਹੜਾ ਸਾਡਾ ਬਲੱਡ ਪ੍ਰੈਸ਼ਰ ਹੈ ਇਹਦਾ ਵੀ ਕੋਈ ਅਸਰ ਹੁੰਦਾ ਸ਼ੂਗਰ ਦੇ ਨਾਲ ਬਲੱਡ ਪ੍ਰੈਸ਼ਰ ਸ਼ੂਗਰ ਕਰਕੇ ਵੱਧ ਰਿਹਾ ਹੋਵੇ ਜਾਂ ਕੋਈ ਇਸ ਤਰ੍ਹਾਂ ਦੀ ਕਈ ਵਾਰੀ ਬੰਦਾ ਥੱਕਿਆ ਜਿਹਾ ਮਹਿਸੂਸ ਕਰਦਾ ਹੈ ਨਾ ਵੀ ਥਕਾਵਟ ਮਹਿਸੂਸ ਕਰਦਾ ਇਹ ਵੀ ਕੋਈ ਸ਼ੂਗਰ ਦੀਆਂ ਇਸ ਤਰ੍ਹਾਂ ਦੀ ਗੱਲਬਾਤ ਹੈ? Right. Blood pressure and cholesterol are directly linked to diabetes, so it's interchangeable. So when you have high blood pressure or high cholesterol, that could increase your risk of diabetes, and the other way around as well. In terms of fatigue, when our muscles are not getting that energy from the sugar, muscles need that energy, the fuel, to do our daily activities, and since they don't get that, they feel quite tired and feel low in mood and slow in brain, so all those effects happen. Okay, Dr. Sonali, ਮੇਰੇ ਖਿਆਲ ਤੁਸੀਂ ਸਾਨੂੰ ਕਾਫੀ ਡਿਟੇਲ ਦੇ ਵਿੱਚ ਦੱਸਤਾ ਤੁਸੀਂ ਕਈ ਗੱਲਾਂ ਬੜੀਆਂ ਇੰਟਰਸਟਿੰਗ ਦੱਸੀਆਂ ਅਸੀਂ ਦੇਖਿਆ ਵੀ ਜਦੋਂ ਡਾਕਟਰ ਅੰਕੁਸ਼ ਸਾਡੇ ਨਾਲ ਆਉਂਦੇ ਸੀਗੇ ਉਹ ਕੈਨੇਡੀਅਨ ਸਟਾਈਲ ਨਾਲ ਦੱਸਦੇ ਤੁਸੀਂ ਜਿਵੇਂ 7-11 ਤੱਕ ਨਵਾਂ ਫਾਰਮੂਲਾ ਦਾ 7 ਸਵੇਰੇ ਫਾਸਟ ਉੱਤੇ ਹੋਣੀ ਚਾਹੀਦੀ ਹੈ 11 ਉਹਦੇ ਉੱਤੇ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਤੁਸੀਂ ਡਾਈਟ ਦੇ ਬਾਰੇ ਦੱਸਿਆ ਵੀ ਡਾਈਟੀਸ਼ੀਅਨ ਜ਼ਿਆਦਾ ਡਿਟੇਲ ਜਿਹਦੇ ਤੁਹਾਨੂੰ ਦੱਸ ਸਕਦੀ ਹੈ ਤੁਹਾਡਾ ਆਪਣਾ ਬਲੱਡ ਜਿਹੜਾ ਹੈਗਾ ਉਹ ਹਮੇਸ਼ਾ ਚੈੱਕ ਕਰਾ ਲੈਣਾ ਚਾਹੀਦਾ
ਚਾਹੀਦਾ ਸਵੇਰੇ ਚੈੱਕ ਕਰੋ ਤੇ ਜੋ ਡਾਕਟਰ ਕਹਿੰਦਾ ਉਹਨੂੰ ਫਾਲੋ ਕਰੋ ਤੇ ਕੋਸ਼ਿਸ਼ ਕਰੋ ਜੇ ਨਹੀਂ ਬੰਦ ਕਰ ਸਕਦੇ ਤੁਸੀਂ ਖਾਣਾ ਪੀਣਾ ਮਿੱਠਾ ਤੇ ਘੱਟੋ ਘੱਟ ਘਟਾ ਤਾਂ ਲਓ। ਜੇ ਤੁਸੀਂ ਫਰੂਟ ਖਾਣਾ ਹੈ ਫਰੂਟ ਥੋੜ੍ਹੇ ਘੱਟ ਖਾ ਲਓ। ਚਾਹ ਬੰਦ ਕਰ ਦਿਓ ਮਿੱਠੇ ਤੋਂ ਬਿਨਾਂ ਪੀਣੀ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਚਾਹ ਫਿੱਕੀ ਪੀਓ ਜੇ ਮੈਨੂੰ ਆਦਤ ਹੈ। ਮੈਂ ਲਾਸਟ ਟਾਈਮ ਗੁਰਦੁਆਰੇ 'ਚ ਗਿਆ ਸੀ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਜਿਹੜੀ ਤੁਸੀਂ ਚਾਹ ਦਿੰਦੇ ਹੋ ਉਹ ਫਿੱਕੀ ਦੇ ਦਿਆ ਕਰੋ। ਉਹ ਕਹਿੰਦੇ ਵੀ ਡਾਕਟਰ ਸਾਹਿਬ ਚਾਹ ਤਾਂ ਫਿੱਕੀ ਦੇ ਦੇਣੇ ਪਰ ਜਿਹੜੇ ਵੀ ਬੰਦੇ ਫਿੱਕੀ ਪੀਂਦੇ 2-2 ਲੱਡੂ ਵੀ ਨਾਲ ਖਾ ਜਾਂਦੇ ਨੇ, ਫਿਰ ਉਹਦਾ ਕੀ ਫਾਇਦਾ ਹੈ ਨਾ। ਸੋ ਇਸ ਕਰਕੇ ਸਾਨੂੰ ਕੰਟਰੋਲ ਕਰਨ ਦੀ ਲੋੜ ਹੈ। ਇਹਨੂੰ ਸੀਰੀਅਸ ਲਓ ਗੱਲ, ਤੇ ਸੀਰੀਅਸ ਜੇ ਅਸੀਂ ਲਵਾਂਗੇ ਤਾਂ ਕੋਈ ਨਾ ਕੋਈ ਹੱਲ ਹੋ ਜਾਏਗਾ। ਨਹੀਂ ਤਾਂ ਜੇ ਅਸੀਂ ਬੇਪਰਵਾਹ ਰਹਾਂਗੇ ਤਾਂ ਬਿਮਾਰੀਆਂ ਇੰਨੀਆਂ ਜ਼ਿਆਦਾ ਹੋ ਜਾਣਗੀਆਂ ਵੀ ਸਾਨੂੰ ਮੰਜੇ 'ਤੇ ਪੈਣਾ ਪਏਗਾ, ਕੋਈ ਸਾਡੀ ਹੈਲਪ ਨਹੀਂ ਕਰ ਸਕਣੀ। ਕਿਉਂਕਿ ਕੈਨੇਡਾ ਦੇ ਵਿੱਚ ਤੁਹਾਨੂੰ ਪਤਾ ਐਵਰੀਬਾਡੀ ਇਜ਼ ਬਿਜ਼ੀ, ਕਿਸੇ ਕੋਲ ਟਾਈਮ ਨਹੀਂ ਤੁਹਾਡੀ ਹੈਲਪ ਕਰਨ ਲਈ। ਫਿਰ ਆਪ ਅਸੀਂ ਉੱਥੇ ਬਹਿ ਕੇ ਹਸਪੀਟਲ ਦੇ ਬੈੱਡ ਦੇ ਉੱਤੇ ਚੀਕਾਂ ਮਾਰਦੇ ਹਾਂ, ਰੋਂਦੇ ਹਾਂ। ਸੋ ਵਧੀਆ ਤਰੀਕਾ ਹੈ ਵੀ ਡਾਕਟਰ ਸੋਨਾਲੀ ਨੇ ਜਿਸ ਤਰ੍ਹਾਂ ਸਾਨੂੰ ਦੱਸਿਆ, ਨੰਬਰ 1 ਡਾਇਟ ਤੇ ਕੰਟਰੋਲ ਕਰੋ, ਐਕਸਰਸਾਈਜ਼ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਦਵਾਈਆਂ ਦੀ ਲੋੜ ਹੀ ਨਾ ਪਵੇ। ਪਰ ਜੇ ਪੈ ਵੀ ਗਈ ਤਾਂ ਫਿਰ ਪੂਰਾ ਤੁਸੀਂ ਚੈੱਕਅਪ ਕਰਾਓ, ਬਲੱਡ ਟੈਸਟ ਕਰਾਓ, ਆਪਣੇ ਡਾਕਟਰ ਦੀ ਐਡਵਾਈਸ ਦੇ ਮੁਤਾਬਕ ਚੱਲੋ। ਸੋ ਥੈਂਕ ਯੂ ਵੈਰੀ ਮਚ ਸੋਨਾਲੀ ਹੀਅਰ ਰਾਈਟ। ਐਂਡ ਪਿਆਰੇ ਦਰਸ਼ਕੋ, ਸੋ ਅਸੀਂ ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਹੋਪਫੁਲੀ ਨੈਕਸਟ ਵੀਕ ਅਸੀਂ ਕਿਸੇ ਹੋਰ ਡਾਕਟਰ ਨੂੰ ਲੈ ਕੇ ਆਵਾਂਗੇ। ਪਰ 4 ਅਪ੍ਰੈਲ ਨੂੰ ਅਸੀਂ ਸਿਟੀ ਆਫ ਬਰੈਂਪਟਨ ਦੇ ਜਿਹੜੇ ਮੇਅਰ ਹੈ ਤੇ ਨਾਲ ਉਹਦੇ ਕਾਉਂਸਲਰ ਨੇ, ਅਸੀਂ ਸਿਟੀ ਦੇ ਵਿੱਚ ਕੀ ਪ੍ਰੋਗਰੈਸ ਹੋ ਰਹੀ ਹੈ, ਕਿੰਨਾ ਬਜਟ ਉਹ ਖਰਚ ਕਰ ਰਹੇ ਨੇ, ਕੀ ਉਹਨਾਂ ਦੀਆਂ ਪ੍ਰੋਬਲਮ ਨੇ, ਸਾਡੀ ਜਿਮ ਖੋਲ ਰਹੇ ਨਹੀਂ ਖੋਲ ਰਹੇ, ਜਿਹੜੇ ਟ੍ਰੈਫਿਕ ਦੀ ਕੀ ਪ੍ਰੋਬਲਮ ਹੈ, ਐਜੂਕੇਸ਼ਨ ਦੀ ਕੀ ਪ੍ਰੋਬਲਮ ਹੈ, ਪੁਲਿਸਿੰਗ ਦੀ ਕੀ ਪ੍ਰੋਬਲਮ ਹੈ, ਉਹਦੇ ਉੱਤੇ ਅਸੀਂ April 4 ਨੂੰ ਗੱਲਬਾਤ ਕਰਾਂਗੇ। ਸੋ ਤਦ ਤੱਕ ਲਈ ਰੱਬ ਰਾਖਾ। ਥੈਂਕ ਯੂ ਵੈਰੀ ਮਚ।